أعوذ بالله من الشيطان اللعين الرجيم بسم الله الرحمن الرحيم يا علي تو ہی میرا امام مومن منافق دی پہچان الحمدللہ رب العالمین والعاقبت للمتقین والجنت للمومنین ونار الكافرين والمنافقين بے شمار الصلاه والسلام على من كان نبيا وآدم بين الماء والتين صلوا مجلس آخری داخل ہے تھک وجنا تقاضے بشریت تے پر ہو سنگے ہکا پڑھو چاہ تے با جماعت صلوات پڑھو سنگے سید سکلائن عاشقوں سے المشرقائن والمغربائن جد الحسن والحسین اول قاسم محمد صلوات شائفائین نمبر مہین ضربت علی فی یوم الخندق افضل من بعدت ثقلین سبتائیں الحسن والحسین نعرہ حیدری یا علی مشکل کشا علی السلام على سيدة الجليلات المخدومات المحرومات المراو سے ابیہا سیدات النساء العالمین پوچھیا معصومہ ہاں جس مقصد واسطے سڈا گئے
ਦੱਸ ਦਾਦੀ ਵਦਾ ਕਿਵੇਂ ਸਜਾਦ ਨਿਭੇਂਦੇ ਰਾਤ ਰੁਕ ਗਈ ਸਿਆ ਹੁਣ ਤੋਣੀ ਵਦਾ ਰਾਤ ਦੇ ਨੀਰ ਹੈ ਤਾਂ ਘਰ ਸੰਗਦੇ ਰਾਤ ਰੁਕ ਗਈ ਸ ਯਾ ਹੁਣ ਤੋਣੀ ਵਦਾ ਰਾਤ ਦੇ ਨੀਰ ਵਹੇ ਬੀਬੀਆ ਦੀਏ ਬਿਆਹਾਲ ਸੁਣਾ ਮੈਂ ਕੁਬਾ ਕਰਦਾ ਵਦਾ ਕਿਵੇਂ ਝੱਟ ਗੁਜ਼ਰੇਂਦਾ ਮੈਂ ਸੁਣਿਆ ਮਸਲੇ ਪੈਸੇ ਅਕਬਰ ਦੀਆਂ ਸ਼ਕਲਾਂ ਉਸਦੇ ਰਹੋ ਹਮੇਸ਼ਾ ਹੈ ਕਰਨੀ ਯਕੀਨਨ ਬੜੀ ਇਬਾਦਤ ਇਹਨਾਂ ਗਰਮੀਆਂ ਦੇ ਅਰਸੇ 'ਚ ਕਹੇ ਕਰੀਬੀ ਲੱਗਦੇ ਦੀ ਜਨਾਲਾ ਹੋਵੇ ਬੰਦੇ ਜਨਾਲੇ ਦੇ ਵਿਹਲੇ ਬਹਿੰਦੇ ਨਹੀਂ ਤਾਂ ਆਰਾਮ ਕਰੇਂਦੇ ਮੈਂ ਕੁਛ ਸ਼ੱਕ ਨਹੀਂ ਤੁਹਾਡਾ ਬਾਹਣੀ ਦਲੀਲ ਏ ਜੋ ਤੁਹਾਡੇ ਦਿਲ 'ਚ ਦਰਦ ਹੈ ਕਰੀਬ ਤੂੰ ਪੜ੍ਹਨਾ ਚਾਹੁੰਦਾ ਕੋਸ਼ਿਸ਼ ਕਰੇ ਸਾਂ ਇਤਨਾ ਪੜ੍ਹ ਵੰਨਾ ਜੋ ਹਰ ਅੱਖ ਵਸ ਪਵੇ ਪੰਜੀ ਮੁਹਰਮ ਆਲੀਆ ਸੈਣ ਦੀ ਕਬਰ ਇਹ ਹਾਂ ਹੱਲੀ ਨਾ ਵੱਤ ਹੈ ਕਰੇ ਇੱਕ ਜ਼ਈਫ ਹੈ ਤਾਰੋਫ ਇਹਦਾ ਇਹ ਹੈ ਜੋ ਇੱਕ ਹੁਸੈਨ ਵੀ ਮਾਸ ਛੱਡੇਂਦੇ ਸਮਝ ਗਏ ਹੋ ਆਲੀਆ ਦੀ ਕਬਰ ਦੇ ਨਾਲ ਬੇਵੱਸ ਹੋ ਕੇ ਸੁੱਤੀ ਪਈ ਏ ਤੇ ਤਾਵੀ ਦੇ ਕਬਰ ਕੋ ਹਾਂ ਨਾ ਲਾ ਕੇ ਆਦੀ ਬੈਠੀਏ ਮੈਂ ਕੁ ਸਾਹ ਦੱਸੇਂਦੇ ਨਾ ਮੈਂ ਬਚਦੀ ਨਾ ਛੋੜ ਲਓ ਬਾਬਾ ਛੋੜ ਲਓ ਇਹ ਹਰ ਬੰਦੇ ਦੀ ਆਪਣੀ ਇਬਾਦਤ ਹੁੰਦੀ ਏ ਇਹਨਾਂ ਕੋ ਕਦਾਂ ਝਿਣਕਾ ਨਾ ਕਰੋ ਇਹ ਤੁਹਾਡੀ ਅਦਾਦਾਰੀ ਦਾ ਮੁਸਤਕਬਿਲ ਨੇ ਇਹ ਬਾਹਣ ਲਿੱਤਾ ਕਰੋ ਇਹਨਾਂ ਕੋ ਬਹਿ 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 ਸਮੇਂ ਜੋ ਐਸਨ ਇੱਕ ਦਿਹਾੜੇ ਜੋ ਕਹਿ ਸ਼ਰੀਫਾਂ ਦਾ ਕਿੱਸਾ ਹੈ ਜਿਹੜੇ ਬੇਜੁਰਮ ਉਜੜ ਗਏ ਮੇਰੀ ਦੁਆ ਹੈ ਹਰ ਨਮਾਜ਼ ਵਿੱਚ ਹਰ ਦੁਆ 'ਚ ਇਹ ਦੁਆ ਤਾਂ ਮੈਂ ਔਜਬ ਸਮਝ ਕੇ ਮੰਗਦਾ ਪਹਿਲੇ ਤਾਂ ਤੁਹਾਡੀਆਂ ਅੱਖੀਂ ਵਾਰਿਸ ਦਾ ਜ਼ਹੂਰ ਦੇਖਣ ਫਨਾਏ ਮੁੱਕ ਵੰਜਣੀ ਏ ਅਗਰ ਮੈਦੇ ਤੁਹਾਡੇ ਚੋਂ ਕਹਿਣ ਦੀ ਮੁੱਕਦੀ ਏ ਤਾਂ ਵੱਤ ਇਹ ਅਲਾਦਾਰੀ ਵਾਲਾ ਸਿਲਸਿਲਾ ਬਾਰਵੇਂ ਦੇ ਆਵਣ ਤੱਕ ਨਸਲਾਂ 'ਚ ਹੀ ਜਾਰੀ ਰਹੇ ਮੌਲਾ ਤੋਂ ਕੋ ਕਹਿਣ ਦੌਰ 'ਚ ਕਹਿਣ ਦਾ ਮੋਹਤਾਜ ਨਾ ਕਰੇ ਤਵੱਜੋ ਹੈ ਨਾ ਤੁਹਾਡੀ ਆਲੀਆ ਮੈਂ ਬਚਦੀ ਨਾ ਅਰਮਾਨ ਮਰਨ ਦਾ ਨਹੀਂ ਅਰਮਾਨ ਹੀ ਗਾਲ ਦੇ ਅੱਜ ਇਵੇਂ ਮਰ ਗਈ ਨਾ
قیامت تک اے شامی تانے دین دے راسن سیدان دی دئی حیت رول کے مر گئے. ہاں اے جگر علی ہے اے جڑی نکلی ہے. مقدمین پڑھ دینا دین قبر حل گئی تے قبر چ آواز ہے اماں تو کوئی بیوارس ہے. مدینے دو امام پتر بیٹھے نہیں سڈ مار آلیا سڈ مارن جوگی سکت کوئی نہیں. اماں دلان دے راز جان دین تو دل ارادہ کر علی دی دھیو کے وعدہ کریں دیا تیری دل علی سن سن میری ہر چہرے تے نگاہ. اگر سمجھو تو مذہب دا پہلا لفظ ہی میں یو آدھا پیا اوکھا مدینے دا منہ کر کے آ دیے سجاد تے باقر میں تواڈے نال مہاراں چھکیاں میں بازار گئیاں میں دربار گئیاں میں نروار بیتن میں پتھر جھلن میں شرابیاں دے وچ برکا بنیاں. اج میں اوکھا ویلے میڈیاں اکھی تے ہاتھ رکھن والا کوئی نہیں میڈے ہاتھ پیر بناون والا کوئی نہیں. توجہ بائے پاسے نہ رکھیں پردا تیرے واسطے کھنا حکم ای بناواں دا میں وہ حکم دی تعمیل کرن آیا کھنا کوشش پیا کریں نا بھاویں تھوڑا پڑھنے پر اتنا پڑھنے جو تیرے آنسو وس پون تھکا بیٹھے آیا مکان دی نیت نہ آلیں عباس دا سونا علم تیرے سامنے ہی علم دی تے کوئی عزت دی قسم ہے چپ جو بیٹھے دل تے ہاتھ رکھ کے صرف ایک گال دا جواب دے جے کو سڈا ہے او سوکھا. میں کو ڈھیر پڑھن دی لوڑ نہیں مجلس میری ہی لفظ تے پوری ہو گئی سوکھا. جوانوں پچھا بہن والے سیاد ہاں جرت نہیں جو یہ پاسے دیکھا تواڈے واسطے پڑھدا کھانا سوکھا. اے حسین دی قبر تے ہاتھ رکھ کے پیا نا تاریخی گال دی گواہ اے جڑے ویلے تاریخ آ دیے ای حقل ماری آئی ان دے منہ چو خون پیا وانا باویں جے ڈاؤ کھا باوے مرحوم پڑھ دلان دا شام علے پاس منہ کر کے آ دے تے کو کئے آنکھ ہے تو بے وارث. فرمائیں محمد باقر شریف وقت نہیں بھولیں دے حقل تائیں بھی سنیے محمد باقر سڈین دی او بیٹھی اے جڑی سات نسلان دی موسن اے. دیر نہ کر ہنے شام ون لفظ آکھاں جے قدر کریں. میرا پنجواں امام امامے نال پیو دے منہ چ خون پہنچ کے آ دے تے کوئی حال ہی چھوڑ کے ونجا معرفت والے سر فائے کرے سن سجاد محمد باقر دی داڑی چم کے آ دے بھاویں اوکھا ہاں میں ہاں تا گھر. مل لال میں کلا نا او کلیے ہنے من تے مل لال جے تک اوندا روح پرواز نہ کرے سر جھولی چ پا کے قرآن سناویں روح پرواز کرنے غسل لیواویں اشارے دی ذاکری سمجھن والے سجاد دے بھاویں پانی جتھوں منگاونا پو وت فرمیندن کفن پواویں بھاویں ساڈے بے کفن سم گئے اس دوا زندگی ہو گئی مولا عرشاں دے رنگ لاوی خاندانی ذاکر نے سلسلہ رکی نہیں. مل لال جنازہ ہوں آپ پڑھنے یہ لفظ مل یقین ہے جڑا آج دی پوری مجلس ہائے نہیں کر سنگا
ਹੁੰਦਾ ਹਾਂ ਹਲਸੀ ਤੇ ਆਪੇ ਹੁੰਦੇ ਮੂੰਹ ਚੋਂ ਹੈ ਨਿਕਲ ਸੀ ਇਸ਼ਾਰੇ ਦੀ ਜਿਹੜੀ ਕਦਰ ਕਰਨ ਦਿਓ ਸਜਾਦ ਦੇ ਜਨਾਦ ਆਪਣੇ ਤੇ ਅੱਜ ਮੈਂ ਆਪਣੀ ਜ਼ਿੰਦਗੀ ਚ ਵੱਜ ਤੇਰਾ ਹੁਕਮ ਇਮਾਮਤ ਚੱਲਣੇ ਮੈਂ ਤਾਂ ਇਹੋ ਆਖਰੀ ਹੁਕਮ ਇਮਾਮਤ ਵੀ ਮੇਰਾ ਬਛੜਾ ਮੈਂ ਤੋਂ ਆਵਣ ਦੀ ਜਲਦੀ ਨਾ ਕਰੇ ਤੂੰ ਇਮਾਮ ਹੈ ਤੂੰ ਫਰਦ ਹੈ ਵਕਤ ਰੋਕਣਾ ਪੋਵੀ ਰੋਕੇ ਹੁਕਮਨ ਪਿਆ ਦਾ ਭਾਵੇਂ ਹਬਸ ਤੱਕ ਚਾਵਣਾ ਪੋਵੀ ਨਾ ਤੇ ਕੱਲੇ ਹੀ ਚਾਵਣਾ ਹੋਵੇ ਜਨਾਜ਼ਾ ਜ਼ਰੂਰ ਚਾਵੇ ਊ ਸਾਡੇ ਢੇਰ ਜਨਾਜ਼ੇ ਚਾਵੇ ਨਿਕਲਣੀ ਗਈ ਹਰ ਮੂੰਹ ਚ ਹੈ ਸ਼ਰੀਫ ਅਹਿਸਾਨ ਨਹੀਂ ਲਹਿੰਦੇ ਅਹਿਸਾਨ ਨਹੀਂ ਭੁਲਾ ਸਕਦੇ ਕਦਾਂ ਸ਼ਰੀਫ ਮੇਰਾ ਲਾਲ ਵਕਤ ਰੋਕਣਾ ਪੋਵੀ ਉਹਦਾ ਜਨਾਜ਼ਾ ਜ਼ਰੂਰ ਚਾਵੇ ਖੱਟੀ ਖੱਟੀ ਕਬਰ ਮਿਲ ਸੀ ਆ ਬਸ ਇਹੋ ਕੁਝ ਮੈਂ ਪੜ੍ਹਨਾ ਹਾਂ ਕਿਉਂਕਿ ਹੁਣ ਦੀਗਰ ਆਉਂਦੀ ਪਈ ਹੈ ਤੇ ਇਹ ਦੀਗਰ ਹੀ ਸਾਦਾਤ ਦੇ ਵੱਡੇ ਨੁਕਸਾਨ ਮੈਂ ਚਾਹੁੰਦਾ ਚਲੋ ਜਿਤਨਾ ਹੋ ਸਕੇ ਹੁਣ ਵਕਤ ਬੱਚੇ ਹਰ ਕਹਿ ਕੁਝ ਵਤਨ ਪਿਆਰਾ ਹੁੰਦਾ ਹੈ ਵਤ ਇਹ ਉਹ ਲੋਕ ਜਿਹੜੇ ਆਪਣੇ ਕਰੀਬੀਆਂ ਦੇ ਘਰ ਧੀਆਂ ਨਹੀਂ ਗਿਣਵੈਂਦੇ ਇਹ ਜ਼ਿਕਰੀ ਚਾਵੇਂ ਤਾਂ ਧੀਆਂ ਨਾਲ ਰਲਾਣ ਆਓ ਜੀ ਬਿਸਮਿਲਲਾ ਕਰਾਂ ਬਾਈ ਅਜ਼ਹਰ ਅਬਾਸ ਹਾਂ ਇਹ ਵੀ ਖਾਨਦਾਨੀ ਵਾਕਿਰ ਇਹ ਸਿਲਸਿਲਾ ਸ਼ਾਲਾ ਇਹਨਾਂ ਦੀ ਨਸਲਾਂ 'ਚ ਜਾਰੀ ਰਹੇ ਦੁਆ ਕੀਤੀ ਕਰੋ ਹੁਸੈਨ ਦੇ ਜ਼ਾਕਰਾਂ ਵਾਸਤੇ ਹਰ ਵੇਲੇ ਸਫ਼ਰ 'ਚ ਆਉਂਦੇ ਲੋਕ ਤਾਂ ਤਰ੍ਹਾਂ ਤਰ੍ਹਾਂ ਦੀ ਗੱਲ ਹੀ ਕਰ ਸੁਣੈਂਦ ਜ਼ਾਕਰੀ ਦੇ ਇੱਕ ਦਿਨ ਦਾ ਕੋਈ ਸਫ਼ਰ ਕਰੇ ਤਾਂ ਉਹ ਕੋ ਪਤਾ ਲੱਗੇ ਬਾਬੇ ਕੋਲ ਇਜਾਜ਼ਤ ਗਿਣ ਕੇ ਵੀਰ ਹੁਣ ਮੈਂ ਅੱਗੇ ਹੀ ਕਰੀਬ ਤੋਂ ਸ਼ੁਰੂ ਕੀਤਾ ਹੈ ਤਾਂ ਕੋ ਮੇਰੀ ਮਜਬੂਰੀ ਦਾ ਪਤਾ ਹੈ ਹੁਣ ਵੀ ਮੈਂ ਬਹੁ ਜ਼ਿਆਦਾ ਕਰੀਬ ਕਰਕੇ ਮੈਂਬਰ ਹਵਾਲੇ ਕਰੇ ਸਾਂ ਮੌਜਾ ਇਮਾਮਤ ਨਾਲ ਮੇਰਾ ਪੰਜਵਾਂ ਇਮਾਮ ਸ਼ਾਮ ਪਹੁੰਚੇ ਇਹ ਆਲੀ ਹੁਸੈਨ ਦੀ ਕਬਰ ਹੈ ਨਾ ਇਹ ਸੱਜੇ ਪਾਸੇ ਮੁਹੰਮਦ ਬਾਕਿਰ ਆ ਖੜੇ ਤੇ ਇਹ ਮੈਂ ਮੱਥੇ ਤੇ ਹੱਥ ਰੱਖ ਕੇ ਆਦੇ ਅਸਲਾਮ ਅਲੈਕੇ ਯਾ ਜਾਰੀਅਤੁ ਜ਼ਹਰਾ ਅਸਲਾਮ ਅਲੈਕੇ ਯਾ ਅਮਤ ਅੱਲਾ ਜ਼ਹਰਾ ਦੇ ਪਰਦੇ ਬਣਾਉਣ ਵਾਲੀ ਅੱਲਾ ਦੀ ਕਨੀਜ਼ ਮੇਰਾ ਸਲਾਮ ਹੋਵੇ ਇਹ ਕਬਰ ਹੁਸੈਨ ਹੈ ਇਹ ਗਿੱਲੇ ਦੀ ਜਹਾਂ ਨਹੀਂ ਹਰ ਪੜ੍ਹਨ ਵਾਲੇ ਦਾ ਅੰਦਾਜ਼ ਆਪਣਾ ਅਕੀਦਾ ਆਪਣਾ ਇਹ ਮਿੰਬਰ ਤੇ ਇਹ ਬੀਬੀ ਦਾ ਜ਼ਿਕਰ ਕਰਦੇ ਹੋਏ ਇਹ ਲਫ਼ਜ਼ ਆਖਣ ਤੋਂ ਬਾਅਦ ਕਈ ਪੜ੍ਹਨ ਵਾਲੇ ਪੜ੍ਹ ਵੈਂਦੇ ਜੋ ਭੁੱਲ ਕੇ ਆਦੀ ਹੈ ਸਜਾ ਦੇ ਮੈਂ ਤੁਹਾਡੇ ਕੋਲ ਪੁੱਛਦਾ ਤੁਸਾਂ ਮੈਂ ਕੋਈ ਦੱਸੋ ਜੈਨ ਦਾ ਜ਼ਿਕਰ ਅੱਲਾਹ ਦੇ ਕੁਰਾਨ ਵਿੱਚ ਹੋਵੇ ਉਹ ਭੁੱਲ ਸਕਦੀ ਹੈ ਜੇ ਕੋ ਹੁਸੈਨ ਜੀਆਂ ਇਮਾਮ ਮਾ ਸੱਡੇ ਉਹ ਭੁੱਲ ਸੰਗਦੀ ਏ ਨਾ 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 ਉੱਤਾਂ ਦੇਖ ਕੇ ਆਦੀ ਮੁਹੰਮਦ ਬਾਕਰੇ ਮੈਂ ਨਾ ਉੱਠੀ ਸੰਗਦੀ ਤੂੰ ਝਿੱਕਾ ਥੀ ਆ ਦਾੜੀ ਲੈ ਪਈ ਆਈ ਮੈਂ ਪੱਥਰਾਂ ਦਾ ਨਾ ਮੈਂ ਨਾ ਵਤ ਦਾੜੀ ਚੁੰਮ ਕੇ ਆਲੀ ਹੁਸੈਨ ਦੀ ਕਬਰ ਤੇ ਹੱਥ ਰੱਖ ਕੇ ਆਦੀ ਹੁਣ ਕਬਰ ਛੋੜ ਬਾਕਰ ਅਕਬਰ ਦੀਆਂ ਸ਼ਕਲਾਂ ਖੜਾ ਲਿਆ ਹੁਣ ਰੁਨੇ ਹੋ ਜਿਵੇਂ ਹੱਕ ਬਣਦਾ ਅਲੀ ਦੀਦੀ ਦੇਖ ਤਾਂ ਸਹੀ ਬਾਕਰ ਕੋ ਦਾੜੀ ਕਿਹਦੀ ਸੋਹਣੀ ਪਈ ਲੱਗਦੀ ਏ ਰਾਤ ਜੋ ਰੋਂਦਾ ਹਾ ਸਜਾਦ ਬਾਕਰ ਜਵਾਨ ਥੀ ਗਏ ਹੁਣ ਤਾਂ ਉਹਦੇ ਦੁੱਖ ਮੁੱਕ ਗਏ ਉਸ ਹੁਣ ਸਵਾਲ ਕੀਤਾ ਕਿਉਂਕਿ ਮੈਂ ਬਹੁ ਕਰੀਬ ਤੋਂ ਸ਼ੁਰੂ ਕੀਤਾ ਜਿੱਦਾਂ ਆਲੀ ਹੁਸੈਨ ਕੋ ਦਫਨਾਵਣ ਤੋਂ ਬਾਅਦ ਦੋਵੇਂ ਪਿਓ ਪੁੱਤਰ ਟੁਰ ਰਿਹਾ ਹੈ ਨਾ ਤਾਂ ਆਖਾ ਐਸ ਜਿੱਦਾਂ ਮੈਂ ਸੱਡਾ ਵਤ ਦੋਵੇਂ ਆਵੇ ਇਹ ਵਾਸਤੇ ਹੁਣ ਸਵਾਲ ਕੀਤਾ ਮੈਂ ਦੋਵਾਂ ਕੋ ਸੱਡਾ ਤੇ ਮੈਂ ਯਾਦ ਕਰੋ ਆਖਾ ਹੀ ਹੈ ਜੋ ਦੋਵੇਂ ਆਵੇ ਤੂੰ ਆਏ ਬਾਬਾ ਨੀ ਵੀ ਆਇਆ ਮੇਰਾ ਇਮਾਮ ਆਜ਼ੈ ਅੰਮਾ ਮਜਬੂਰ ਹੈ ਆਲੀ ਹੁਸੈਨ ਦੀ ਕਬਰ ਤੇ ਹੱਥ ਰੱਖ ਕੇ ਆਦੀ ਹੈ ਆਲੀਆ ਮੈਂ ਕੋ ਕਨੀਜ ਸਮਝਿਆ ਸੁਣਾ ਸਜਾਦ ਮਾ ਸਮਝਿਆ ਤੇ ਮੈਨੂੰ ਜ਼ਰੂਰ ਲੱਗਾ ਵਿਆ ਤੜਪੇ ਮੁਹੰਮਦ ਬਾਕਰਾ ਦੇ ਡਾਡੀ ਗਿੱਲੇ ਨੱਡੇ ਮੇਰੇ ਬਾਬੇ ਕੋ ਜ਼ੁਲਮ ਦੀ ਜ਼ਾਹਰ ਮਿਲ ਗਈ ਇਹ ਲਵਲੇ
جیندے تے تیرے منہ چوں بے واسطے نکل سی ہیں کیا محمد باقر آدھے زہر مل گئی بابے ہونا پڑھ دے رہن دے ہیں سجاد دی زہر دے سنے تڑپن آپ لگ گئی تے اوکھا باقر دو دے کیا دی اللہ دے نا تے ہک گال دا جواب دے سجاد زہر جو گا بچا وطا جیندہ سینہ رک دائے بے شاک ماتم لکر ہے باقر حالے بھی تیرا بابا زہر جو گا بچہ ودا مرے لال وقت زندگی گھنا دے میں کو یاد ہے جدہ حبشی چوائی ہیں ہم نا تواڈی نوکری دے وچ تواڈے نانے محمد آکھا کچھ منگ تو میں زندگی منگی ہے اپنے واسطے نہیں میں تواڈی خدمت واسطے منگی ہے محمد واقر او محمد ہی تا تو بھی محمد ہے ان دے کل ڈھیر منگی ہیں تو تھوڑی گھنا دے اگر بھی رائیو لفظ سمجھنے میرا امام آدھے ہیں اما حال تھکی نہیں فضا دیئے میرا لال زندگی نال پیار کوئی نہیں مدینے چرسا ڈھیر گزارم جنازہ پڑھانا لے تھوڑے ہونن تے تیر مارانا لے ڈھیر ہونن نالے میرا بچڑا آج میڈی حسرتے میں چاندیاں تیرے پیود نال تا میں بہن جنازے چین جلدیاں تیرے نال تیرے بابے دا جنازہ چویسا سیدہ دے اللہ دی یہی منظور کر بس سات اٹھ منٹ وقایا زیادہ تو زیادہ امام دی جھولی چ روح پرواز کر گیا کیڑی سونی موت کوئی سنی میرا بیٹھا ہے یا تواڈے کول جو پوچھنا جتنے آئے بیٹھے ہو جس مسلک فرقے مذہب نال تواڈا تعلق ہے ہسپتال دے بستر تے آون والی موت چنگی ہے یا امام دی جھولی والی ہاں نوکری دا سلا مل نہ گیا ہاں وجہ تک روح پرواز نہیں کیتا سید سر جھولی چ پت ہے ہاں روح پرواز کر گیا وات مٹی تے سمائس یاد ہے نا پچھلے لفظ جو باب آخ ہے غسل لیواویں کفن پواویں تواڈے کول پچھدا غسل کفن واسطے تواڈے تے میرے پنجویں امام کو شامیاں تے امید ہئی ہئی کیوں بھائی ہئی جڑے ہی پاسے پیچھے بیٹھے ہو ہئی چپ جڑے بیٹھے ہو امید ہویا تا حسین دی دھی شام اون چولے نال دفن تھی ویا ایسا جڑے پاسے اے فطرت بندے کو جڑے پاسے امید ہوئے نا اوکھے ویلے بندہ رخ بھی اون پاسے کریں دے بابا پڑھدا رہندا محمد باقر آسمان دمو کر کے آدھے جنت دی ملکہ ڈاڈی دیکھو تو فخر نال بھین سڑے دیا میں نا او شام اچ رول کے مر گئی دو نور دیا ماریاں لتھیاں ایک تے پاک سین مریاں ماسی ہوا دو جی تے ہورانے جنت لوبا میکائیل جبرائیل کوثر سلسبیل دے پاک پانی دی مشکاں چاہی ودن عقیدے دے لفظن سین حسین جے کو ماں سڈیندا جیڑی سیداں دی وی سین ایویں نا ہر دور دی سادات دی موسنا میں سیداں کو آکھساں سید ہو کے فخر کیتا کر سید ہون تے پر ایندا ذکر تھی وے تو سر جھکا کے دا کر قیامت تک آون والی سادات چاہ کے ایندا احسان نہیں لا سکدی جتھاں رش ہئی اے نہ لئی ਇਹ ਵਸਦਾ ਹੀ ਡਿੱਠਾ ਇਹ ਉਜੜਦਾ ਹੀ ਡਿੱਠਾ ਮਰੀਆ ਮਾਸੀਆ ਹਵਾ ਔਰਾਂ ਨੇ ਜੰਨਤ ਤੇ ਲੋਬਾ ਪਾਕ ਸੈਣ ਦੀ ਪਾਕ ਦਈ ਕੋ ਕੌਸਰ ਸਲਸਬੀਲ ਦੇ ਪਾਕ ਪਾਣੀ ਦਾ ਗੁਸਲ ਲਿੱਤਾ ਜੰਤੀ ਕਫਨ ਕਾਫੋਰ ਸੋਹਣਾ ਜਨਾਜ਼ਾ ਤਿਆਰ ਕਰਕੇ ਸੈਦ ਦੇ ਸਾਹਮਣੇ ਰੱਖਾ ਹੁਣ ਜਨਾਜ਼ਾ ਰੱਖੀ ਖੜੇ ਤੇ ਇੰਤਜ਼ਾਰ ਖੜਾ ਕਰਿੰਦੇ ਕਹਿੰਦਾ ਜਿਹੜੇ ਆਂਦੇ ਪੈਣ ਕੌਣ ਇਨ ਫਿਜ਼ਾ ਦੇ ਚਾਰ ਪੁੱਤਰਿਨ ਰਈਅਤ ਰਾਜ ਦਾ 200 ਜਾਂ 300 ਘੋੜੇ ਸਵਾਰ ਏ ਬਈ ਕਾ ਗਾਲ ਲੈਣ ਚ ਰੱਖਾ ਏ ਸ਼ਿਕਾਰ ਖੇਡਣ ਨਹਿ ਨੇ ਵਦੇ ਮਾਂ ਕੋ ਗੋਲਣ ਏ ਵਦੇ ਅਨਮੋਰੀ ਗੋਲੇ ਦਊਦ ਦਾ ਛੋਟੇ ਬਿਰਾ
ਯਾਯਾ ਤੋਂ ਦੇਖ ਕੇ ਆਦਾ ਯਾਯਾ ਜਿਹੜੀ ਕਾਫਲੇ ਸਾਕੂ ਖਬਰ ਇਤਲਾਹ ਦਿੱਤੀ ਆਈ ਉਹ ਹੀ ਜਾ ਦੀ ਨਹੀਂ ਯਾਯਾ ਦੇ ਜਾ ਹੋਏ ਉਹ ਜਿਹੜੀ ਨਿਸ਼ਾਨੀ ਦਿੱਤੀਆਂ ਨੇ ਕੱਚੀ ਕਬਰ ਹੀ ਨਜ਼ਰ ਆਉਂਦੀ ਪਈ ਹੈ ਅੰਮਾ ਨਜ਼ਰ ਨਹੀਂ ਆਉਂਦੀ ਦਾਊਦ ਦੁਆ ਮੰਗ ਮੈਂ ਹਾਂ ਲਾਂਦਾ ਪੈਂਦਾ ਖੈਰ ਹੋਵੇ ਉਹ ਦੇਖਣਾ ਇੱਕ ਮੁਸਾਫਿਰ ਖੜੇ ਇਹਦਾ ਖੜਨ ਦੱਸਦਾ ਹੈ ਇਹਦਾ ਕੋਈ ਮਰ ਗਈ ਹੈ ਜ਼ਿਆਦਾ ਤੋਂ ਜ਼ਿਆਦਾ 5 ਮਿੰਟ ਮੈਂ ਬਾਕੀ ਪੜ੍ਹਨੇ ਮਜਲਿਸ ਮੈਂ ਵੱਤ ਵੀ ਕੋਸ਼ਿਸ਼ ਕੀਤੀ ਹੈ ਤੁਹਾਡੇ ਆਂਸੂਆਂ ਜੋਗੀ ਪੜ੍ਹ ਵਾਂ ਇਤਨੀ ਥੋੜ੍ਹੀ ਨਹੀਂ ਪੜ੍ਹੀ ਦਾਊਦ ਆਦੇ ਵਾ ਜੁਲੋ ਅੰਮਾ ਦੀ ਵਸੀਅਤ ਯਾਦ ਕਰੋ ਪਹਿਲੇ ਇਹ ਪਰਦੇਸੀ ਨਾਲ ਇਹਦਾ ਜਨਾਜ਼ਾ ਪੜ੍ਹਨੇ ਹੈ ਇਹਦੇ ਕੋਲ ਅੰਮਾ ਦੀ ਖਬਰ ਗਿਣਨੇ ਅਗਰ ਇਹਦਾ ਜਨਾਜ਼ਾ ਕਿੱਥੇ ਪੁਚਾਵਣੇ ਤਾਂ ਪੁੱਛੇ ਹੈ ਪੂਰੀ ਮਜਲਿਸ ਅਜ਼ਰ ਵੇਰਾ ਪੜ੍ਹੀ ਖਾਣਾ ਮਸਾਇ ਵਿੱਚ ਮਿਹਨਤ ਚੰਗੀ ਨਹੀਂ ਲੱਗਦੀ ਮਿਹਨਤ ਨਾਲ ਕਹਿੰਦੀ ਹੰਜ ਨਹੀਂ ਆਉਂਦੀ ਹਾਂ ਹੈ ਨਿਕਲ ਪੈਂਦੀ ਹੈ ਬਹਰਹਾਲ ਮੈਂ ਇੱਥਾਂ ਇਹ ਆਖ ਸਾਂ ਤੇਰਾ ਹਾਂ ਹੱਲੇ ਤਾਂ ਤੂੰ ਹੈ ਕਰੇ ਪਰ ਮੇਰੀ ਮਜਲਿਸ ਦਾ ਸਭ ਤੋਂ ਔਖਾ ਲਫ਼ਜ਼ ਕਦਰ ਨਾ ਕਰੇ ਸੇ ਤਾਂ ਦਿੱਲੀ ਦਰਦ ਗਿਣ ਕੇ ਵੈਸਾਂ ਜੋ ਮੈਂ ਮੂੰਹ ਖਲੂਸ ਨਾਲ ਪੜਦਾ ਖਾਣਾ ਬੇਰਾਵਾਂ ਦੇ ਹੁਕਮ ਤੇ ਦਾਊਦ ਘੋੜਾ ਟੋਰੇ ਸੈਯਦ ਦੇ ਬਰਾਬਰ ਆ ਕੇ ਰੋਕੇ ਪਰਦੇਸੀ ਮੇਰਾ ਸਲਾਮ ਸੈਯਦ ਆਦਾ ਮੇਰੀ ਸਲਾਮ ਪਰਦੇਸੀ ਇਹ ਕੌਣ ਨਹੀਂ ਮਰਦੇ ਜਾਂ ਮਸਤੂਰ ਸੈਯਦ ਆਦਾ ਮਸਤੂਰ ਏ ਦਾਊਦ ਆਦਾ ਕਿਆ ਲੱਗਦੀ ਆਈ ਸੈਯਦ ਆਦਾ ਅਸਾਂ ਸਾਰਾਂ ਦੀ ਮਾਂ ਲੱਗਦੀ ਅਮੀਰ ਏ ਜਾਂਦੇ ਮੂੰਹ ਚੋਂ ਹੈ ਨਹੀਂ ਨਿਕਲ ਅਸਾਂ ਸਾਰਿਆਂ ਦੀ ਮਾਂ ਲੱਗਦੀ ਏ ਮੈਂ ਗਰੀਬ ਦੀ ਡਾਡੀ ਏ ਹੈ ਪਰਦੇਸੀ ਸੱਚੀ ਗੱਲ ਏ ਇੱਕ ਨਬੀ ਦਾ ਕਲਮਾ ਪੜ੍ਹਦੇ ਹਾਂ ਅਨਵਾਕਿਫ ਜਾ ਤੇ ਇਕੱਠੇ ਥੈਂ ਅਸੀਂ ਕਹਿ ਮਕਸਦ ਤੇ ਆਏ ਵਧੇ ਹਾਂ ਇਹ ਰਿਸ਼ਤੇ ਨਾਲ ਛੜੀ ਤੈਡੀ ਨਹੀਂ ਸਾਡੀ ਵੀ ਮਾਂ ਏ ਕੱਲਾ ਜੋ ਖਾਣੇ ਹੈ ਪਰਦੇਸੀ ਤੇ ਕੋ ਕਹਿਣ ਦਾ ਇੰਤਜ਼ਾਰ ਏ ਸੈਯਦ ਆਦੇ ਹਾਂ ਕੋਈ ਤਾਂ ਕਦਰ ਕਰੇ ਸੀ ਦਾਊਦ ਆਦੇ ਕਹਿੰਦਾ ਸੈਯਦ ਆਦੇ ਤੁਹਾਡਾ ਹੈ ਮੁਸਾਫਿਰ ਸਾਡਾ ਇੰਤਜ਼ਾਰ ਕਰੇਂਦਾ ਖਣੇ ਤੇਰੇ ਨਾਲ ਜਨਾਜ਼ਾ ਪੜ੍ਹਾਉਣ ਵਾਲਾ ਕੋਈ ਕੋਈ ਨਹੀਂ ਅਸਾਂ ਸਫ਼ਾ ਬਣਾਉ ਜਨਾਜ਼ਾ ਪੜ੍ਹਾ ਕਿਨ ਸੇ ਸੈਯਦ ਆਦੇ ਜੀ ਮੈਂ ਪੜ੍ਹਾਉਣ ਕਹਿ ਨਹੀਂ ਪੜ੍ਹਾਉਣਾ ਤੁਸਾਂ ਸਫ਼ਾ ਬਣਾਓ ਮੈਂ ਜਨਾਜ਼ਾ ਪੜ੍ਹਾਂ ਤਾਕ ਸਫ਼ਾ ਬਣੀਆਂ ਹੁਣ ਗਵਾਈ ਡਿਵਾਏ ਬਈ ਹਲੇ ਤੁਸੀਂ ਹਲੇ ਉਹ ਸਾਡੇ ਮਸਲਕ ਵਿੱਚ ਜਨਾਜ਼ਾ ਪੜ੍ਹਨ ਤੋਂ ਪਹਿਲੇ ਜਨਾਜ਼ਾ ਪੜ੍ਹਨ ਵਾਲਾ ਵਾਰਿਸ ਤੋਂ ਇਜਾਜ਼ਤ ਮੰਗਦੇ ਥੋੜ੍ਹਾ ਆਵਾਜ਼ ਰਿਵੇਂ ਬਈ ਇੱਥਾਂ ਜਨਾਜ਼ਾ ਪੜ੍ਹਨ ਵਾਲਾ ਆਮ ਨਹੀਂ ਜ਼ਮਾਨੇ ਦਾ ਇਮਾਮ ਹੈ ਪਿੱਛਾ ਮੂੰਹ ਕਰਕੇ ਆਦੇ ਚਾਚਾ ਦਾਊਦ ਇਜਾਜ਼ਤ ਤੇਰੀ ਮਾਂ ਦਾ ਜਨਾਜ਼ਾ ਪੜ੍ਹਾਵਾਂ ਦਾਊਦ ਆਦੇ ਪਰਦੇਸੀ ਸਾਡੀ ਕਿਵੇਂ ਮਾਂ ਏ ਸੈਯਦ ਆਦੇ ਜੇ ਕੁਗਲੇ ਦਾ ਵਧੇ ਰੁਲ ਕੇ ਮਰ ਗਈ ਏ ਚਿਹਰੇ ਦੇਖ ਕੇ ਪੜ੍ਹਨ ਦਾਦੀਆਂ ਹਰ ਚਿਹਰੇ ਤੇ ਮੇਰੀ ਨਿਗਾਹ ਏ ਆਦੇ ਮੁਸਾਫਿਰ ਸਾਡੀ ਮਾਂ ਮਦੀਨੇ ਵਾਲੇ ਸੈਦਾਂ ਦੀ ਕਨੀਦ ਅਗਰ ਇਹ ਸਾਡੀ ਮਾਂ ਏ ਆਪਣਾ ਤਾਰੁਫ ਕਰਾ ਤੂੰ ਕੌਣ ਏ ਸੈਯਦ ਆਦੇ ਮੈਂ ਸਜਾਦ ਦਾ ਪੁੱਤਰ ਮੁਹੰਮਦ ਬਾਕਰ ਚਾਰ ਕਦਮ ਪਿੱਛਾਂ ਤੇ ਅੜ ਕੇ ਆਦੇ ਵਤ ਮੇਰੇ ਕੋਲ ਕਿਉਂ ਪੁੱਛਦਾ ਏ ਸਾਡੀ ਨਹੀਂ ਇਹ ਤੁਹਾਡੀ ਏ ਤੇਰੀ ਆਪਣੀ ਮਰਜ਼ੀ ਜਿਵੇਂ ਸੁਣ ਇਹਦਾ ਵਾਰਿਸ ਆਪੇ ਬੇਸ਼ੱਕ ਪੜਾ ਜਨਾਜ਼ਾ ਮੰਡਿਆ ਲਿਓ ਮੇਰੇ ਇਮਾਮ ਪੰਜ ਤਕਬੀਰ ਨਮਾਜ਼ੇ ਜਨਾਜ਼ਾ ਦੱਸੇ ਜਨਾਜ਼ਾ ਮੁੱਕੇ ਸੈਯਦ ਮਿੱਟੀ ਤੇ ਬੈਠੇ ਪਹਿਲੇ ਚਾਰੇ ਬਿਰਾ ਇਕੱਠੇ ਥੈਨ ਸਰਾਂ ਦੇ ਅਮਾਮੇ ਲਾਏ ਨੇ ਰੋਂਦੇ ਹੋਏ ਸੈਯਦ ਦੇ ਕੋਲ ਆਏ ਪੈਰਾਂ ਤੇਰਾ ਕਿਆ ਦਿਨ ਜ਼ਿੰਦਗੀ ਤੁਹਾਡੇ ਕੋਲ ਗੁਜ਼ਾਰੀ ਏ ਮਰ ਗਈ ਏ ਜ਼ਮਾਨੇ ਦਾ ਇਮਾਮ ਇਹਦਾ ਵਾਰਿਸ ਇਜਾਜ਼ਤ ਦੇ ਅਸਾਂ ਮਈਆ ਤਾਂ ਆਪਣੇ ਵਤਨ ਘਿਨਵੇਂ ਨੇ ਸੈਯਦ ਆਦੇ ਮੇਰੇ ਕੋਲ ਨਾ ਪੁੱਛੋ ਵਨੋ ਮਾਂ ਕੋਲ ਪੁੱਛੋ
ਹਾਏ ਮੌਲਾ ਸਾਡੀ ਕਿਆ ਮਜਾਲ ਮਈਆ ਸਾਡੇ ਨਾਲ ਬੋਲੇ ਤੂੰ ਪੁੱਛ ਕੇ ਦੱਸਾ ਕਿਹੜਾ ਹੈ ਜਿਹੜਾ ਹੈ ਨਹੀਂ ਕਰੇਂਦਾ ਮੇਰੇ ਇਮਾਮ ਕਫਨ ਦੇ ਬੰਦ ਖੋਲੇ ਨਾ ਫਿਜ਼ਾ ਦੀ ਨੂਰਾਨੀ ਪਛਾਣੀ ਚੁੰਮ ਕੇ ਆਦੇ ਡਾਡੀ ਬਚੜੇ ਆਏ ਨਹੀਂ ਮਈਆ ਤਲ ਗਿਆ ਦੀਏ ਬਿਸਮਿਲਾ ਕਰਾਂ ਹਸਾਨੀ ਯਾ ਹੁਸੈਨ ਇਵੇਂ ਕੁਰਲਾ ਜਿਵੇਂ ਹੁਣ ਪਿਆ ਕੁਰਲਾ ਨੇ ਸਯਦਾ ਦੇ ਨਾ ਹਸਨ ਨਾ ਹੁਸੈਨ ਚਾਰੇ ਸਕੇ ਪੁੱਤਰ ਖਣੇ ਨੀ ਆਵਾਜ਼ ਹੈ ਮੁਹੰਮਦ ਬਾਕਿਰ ਸਿਰਫ ਤੇਰਾ ਬਾਬਾ ਨਹੀਂ ਤੇਰਾ ਦਾਦਾ ਹੀ ਮੈਂ ਕੁਮਾ ਸਦੇਂਦੇ ਤੂੰ ਇਮਾਮ ਹੋ ਕੇ ਗਵਾਏ ਮੈਂ ਤੁਹਾਡੇ ਨਾਲ ਸ਼ਰਾਬੀਆਂ ਚ ਗਈਆਂ ਮੈਂ ਕਹਿ ਜਾ ਤੇ ਇਹ ਨਹੀਂ ਆਖਾ ਜੋ ਬਦਮਾਸ਼ ਹਟਾਓ ਅੱਜ ਪਹਿਲੀ ਦਫਾ ਮਾਂ ਬਣ ਕੇ ਆਦੀ ਪਈਆਂ ਅਗਰ ਮਾਂ ਸਮਝੇ ਨਹੀਂ ਨਾ ਕੋ ਆਖ ਮੈਡਾ ਮਈਆ ਤ ਛੋੜ ਚਾਰੇ ਅੱਖਾਂ ਵਧੇ ਜੁਦਾ ਕਿਉਂ ਕਰੇਂਦੀਏ ਤੇਰੇ ਸਕੇ ਪੁੱਤਰ ਸਕੇ ਪੁੱਤਰਾਂ ਦਾ ਨਾਂ ਹੈ ਮਈਆ ਤਾਂ ਹਲ ਗਏ ਵੈਣ ਕਰਕੇ ਆਦੀਏ ਮੈਂ ਮਾਂ ਹਸਨੈਨ ਤੇ ਗਾਜ਼ੀ ਦੀ ਉਹ ਮੇਰੇ ਨਾਲ ਨਾ ਹੁਣ ਅਲਵਾਓ ਹਾ ਉਹ ਮੇਰੇ ਪੁੱਤਰ ਹੁੰਦੇ ਆਂਦੇ ਘਰ ਬਲ ਵਿੱਚ ਉਹ ਮੇਰੀ ਸੈਨ ਦਾ ਪੁੱਤਰ ਬਚਾਓ ਪੜ੍ਹਨ ਵਾਸਤੇ ਕਬਾਰੀ ਚ ਰੋਵੇ ਤੇਰੇ ਰੋਣ ਵਾਸਤੇ ਕਾਫੀ ਆਦੀਏ ਮੇਰੇ ਵਿਚਲੇ ਹੋਵਾ ਕਰ ਬੁਲਾਵਾ ਜਦਾਂ ਅਕਬਰ ਦੀ ਬਰਛੀ ਪਿਆ ਛਿਕੇਂਦਾ ਤੇਰਾ ਗਰੀਬ ਬੈਠਾ ਸਰਵੇਂਦਾ ਤੇਰਾ ਪੱਥਰ ਦਾ ਦਿਲ ਕੰਡ ਕਰ ਦਾਊਦ ਗਾਦੇ ਵੱਧਾ ਆਦੇ ਜ਼ਰੂਰ ਹੁਆ ਤੈ ਸੱਡਾ ਜੋ ਕੋਈ ਨਾ ਮਈਆ ਤਾਂ ਹਲ ਗਏ ਮਾਤਮ ਕਰਕੇ ਆਧੀਏ ਉਹ ਬਹੁ ਹਕਲਾਂ ਦਿੱਤੀਆਂ ਉਹ ਵੇਲ ਸਮਝੇ ਉਹ ਜੱਡਾ ਸਿਮਰ ਖਾਇਆ ਵਿੱਚ ਆਇਆ ਰਹੀ ਜਣ ਦੀ ਆਲੀਆ ਖਾਕ ਉਤੇ ਉਹ ਬੁਰਕੇ ਵਿਚਾਤ ਪਾਇਆ ਮਾਲਕ ਇਬਾਦਤ